ਕਰੋੜਗੰਜ ਦਾ ਜਿਹਨੂੰ ਆਪਾਂ ਕਹਿੰਦੇ ਆਂਗੇ ਜੀ ਪੂਲ ਓਕਰ ਪੋੜ ਵਾਲਾ ਚਲੋ ਜੀ ਫੁੱਲਾ ਜਿਹਾ ਦਿਲ ਤੇਰਾ ਜਦ ਮੈਂ ਦੁਖਾਵਾਂ ਨਾ ਜੀ ਦਿਲ ਜੇ ਤਲਿਆ ਯਾਰ ਐਂਡ ਕਰਾਤੀ ਖਤਮ ਦੁਨੀਆ ਖਤਮ ਬਲੈਕ ਮੈਜੀਕਲ ਰੋਡ ਕੋ ਫੇਰ ਕਹਿ ਰਿਹਾ ਸਰ ਰੋਡ ਤੇ ਪੂਰਾ ਰੌਣਕ ਮਿਲਿਆ ਚੈੱਕ ਆਊਟ ਸਟੇ ਟਿਊਨ ਆਲਵੇਸ ਪੂਲ ਤੇ ਉੱਥੇ ਜਾ ਕੇ ਤੁਹਾਨੂੰ ਵੀਡੀਓ ਚੈੱਕ ਕਰ ਕੇ ਲੰਮੇ ਚੈੱਕ ਆਊਟ ਓਏ ਹੋਰ ਚੈੱਕ ਕਰੋ ਯਾਰ ਸੋਣੀਏ ਕਿ ਤੇਰੇ ਆ ਲੋ ਜੀ ਇੱਥੇ ਹੀ ਪੈਂਦੀਆਂ ਸਾਰਿਆਂ ਦੀਆਂ ਸਟੋਰੀਆਂ ਪਾਪਾ ਵਿਸਕੀ ਆਈ ਹੋਟਲ ਵਿੱਚ ਸਾਰੇ ਕ੍ਰਿਕਟਰ ਰੁਕਦੇ ਆ ਉਹੀ ਵਾਲਾ ਹੈ ਸੋਇਆ ਜੀ ਇੱਥੇ ਦਾ ਮੇਲ ਟੈਂਪਲ ਜਿਹੜਾ ਮੇਨ ਮੰਦਿਰ ਹੈਗਾ ਇੱਥੇ ਦਾ ਬਸ ਆਪਾਂ ਬਰਫਾਂ ਦੇ ਜਾ ਕੇ ਅਗਲਾ ਵਲੌਗ ਬਣਾਉਣਾ ਵਾ ਤੇ ਉੱਥੇ ਜਾ ਕੇ ਰੀਲਾਂ ਰੂਲਾਂ ਵੀ ਬਣਾਉਣਾ ਬ੍ਰਾਜ਼ੀਲੀਅਨ ਓਕੇ ਓਕੇ ਵੀ ਸਿੰਬਲ ਫਾਰ ਮਾਸ ਕੀ ਕਿਹਾ ਦੁਬਾਰਾ ਗਈ ਐਵੇਂ ਲੋਕਾਂ ਨੂੰ ਗਈ ਐਵੇਂ ਹੋਰ ਬੋਲ ਉਹ ਬੜਾ ਮਾਹੌਲ ਪੂਰਾ ਓਕੇ ਆ ਪੂਰੀਆਂ ਚਿਲਡ ਵਾਈ ਮਾਰੀਆਂ ਹੈਗੀਆਂ ਨਿਆਰੇ ਪੂਰੇ ਆ ਰਹੇ ਆ ਤੇ ਆਪਾਂ ਪਲਾਨ ਕਰਦੇ ਪਏ ਕਿ ਜਲਦੀ ਫੇਰ ਦੁਬਾਰਾ ਕਿਸੇ ਹੋਰ ਜਗ੍ਹਾ ਦਾ ਟੂਰ ਆਪਾਂ ਦੁਬਾਰਾ ਬਣਾਈਏ ਸੰਗਾ ਗਾਈਜ਼ ਹੋ ਕੇ ਸੈੱਟ ਹੋ ਕੇ ਸਨਸੈਟ ਦੇਖਾਂਗੇ ਚਲੋ ਜੀ ਵਾਹ ਨਹੀਂ ਮੁੱਲਾ ਜੀ ਪਰਸਨੈਲਿਟੀ ਇੱਕੋ ਬੰਦੇ ਦੀ ਆ ਹੁਣ ਸਿਰਫ ਇੱਕੋ ਬੰਦੇ ਦੀ ਯਾਰ ਇੱਕੋ ਬੰਦੇ ਦੀ ਉਹਨਾਂ ਹੀ ਚੱਲਿਆ ਉੱਤੇ वाटरफॉल ते मसी हैलो गाइज टूर का अपने दूजा दिन स्टार्ट हो चुके ने मैं थोड़ा जा लेट हो गया सी ता लेट रेडी होया रेडी रेडी हो गया ते मैं जाके उन्होंने ज्वाइन कर तो इधर लेमन जी तैयार हो रहे हैं बाकी सारे लोग मस्त तैयार होकर ऊपर पहुंच चुके हैं ये मेरी अनका स्टाइल है दस साड़ी सेहत का ध्यान रखने वाले एको भाई ने साडे आशु भाई गुड मॉर्निंग भाई आशु भाई इधर तरु भाई लगे ने कारवाई करन उधर साडे ते इधर मुल्ला जी ते इधर तुहानू पता ही है मैं सो दूजा हाडा दिन ना ट्रिप दा इस टाइम ते हुण आपां चलदे आं अगे मकलोड़ ओ देखो बर्फ पई है ना बस आपां बर्फा ते जाके अगला व्लॉग बनाउणा वा वीडियो छड़ांगे ते बाकी तुहानू मिलदे आं चंगा सो गरम गरम आमलेट विद केचप बटर नाल बटर ला के अमूल बटर केचप पा दो भाई जल्दी माड़ी लो जी दो आशो जी ठीक है मारे ठीक है जी लो जी आ साडा पहाड़ी एरिया भी साडा आमलेट तरुण भाई करके रेडी है जी आप खान लगे हैं तो अगे की कार भी तुम अगे जाके पाने और देखो उत्ते बर्फ दिखती भी ना जूम करके और देखो नाल मैगी चलूगी उत्ते वो भी वीडियो पूरी कवर होगी नाल नाल बने रहिए स्टेट ही आशु भाई अगेन मेकिंग आमलेट मुल्ला जी भी सारी हेल्प कर रहे हैं साने तो तरुण भाई खा रहे हैं देख सकते हो उसे ज्यादा इस टाइम फोटो शूट भाई अभी पॉय बनाया ना एंड ही है काम सेरा ही है तो अमन जी अपने बिल्कुल सैड ले खड़े ने ये कहते थे गल में बात कर करेंगे गलबात अपनी जिदा जी देख रहे हो उतों जी अपनी पूरी तैयारी हो गई है बैग अपने द्वारा पैक हो गए हूँ आप धर्मशाला तो चले आइए पर मकलोड़ दिन चले तो जान की पूरी तैयारी अपनी आशु भाई ओके है जी काम सर दूजी अपनी हैगी है अमन जी की गड्डी ये भी समान आलमोस्ट सारा अपलोड बाकी इतने सैटिंग कर रहे हैं साढ़े अमन जी ओके हो रही सैटिंग ठीक है जी तो सारे लैजेंड साहब सारा देख तो आप होटल स्टे की होटल सुरभि वधिया मतलब उन्हें रूम वगैरह है जो किसी ने स्टे करना भी तो इतने कर सकता है बाकी खाने पीने जो परौंठे वगैरह अभी तो अपना सिस्टम सारा लैके आए थे उत्थे आप
ਸੋ ਗਾਈਜ਼ ਆਪਾਂ ਫਾਈਨਲੀ ਮਗਰੋੜਗੰਜ ਪਹੁੰਚ ਚੁੱਕੇ ਹੋਏ ਆ ਦੇਖ ਸਕਦੇ ਇੱਥੇ ਪਕਸਨਾ ਪਹੁੰਚ ਚੁੱਕੇ ਹੋਏ ਆ ਤੇ ਹੁਣ ਆਪਾਂ ਅੱਗੇ ਲਈ ਰਵਾਨਾ ਹੋ ਲੱਗੇ ਸਟੇ ਟਿਊਨ ਆਲਵੇਜ਼ ਸੋ ਹੈ ਜੀ ਇੱਥੇ ਦਾ ਫੇਮਸ ਪੂਲ ਇੱਥੇ ਨਹਾਉਣਾ ਤੇ ਆਪਾਂ ਵੀ ਪਾਣੀ ਦੇ ਕੇ ਡਾਜਾ ਲੱਗਣ ਡਿਆ ਸੋ ਵਿਊ ਦੇ ਨਾਲ ਜਿਹੜਾ ਪੂਲ ਹੈਗਾ ਪੂਲ ਹੈਗਾ ਸੋ ਇੱਥੇ ਸਾਡਾ ਜੀ ਫੋਟੋ ਸ਼ੂਟ ਚੱਲਦਾ ਪਿਆ ਸੀ ਕਿਹਦੇ ਵਿੱਚ ਆਪਾਂ ਸਾਰਿਆਂ ਨੇ ਫੋਟੋਆਂ ਇਹ ਹੈਗਾ ਜੀ ਮਗਰੋੜਗੰਜ ਦਾ ਜਿਹਨੂੰ ਆਪਾਂ ਕਹਿੰਦੇ ਹੈਗੇ ਜੀ ਪੂਲ ਓਕੇ ਰਿਪੋਰਟ ਵਾਲਾ ਅਤੇ ਬੁੱਢਾ ਜੀ ਇੱਧਰ ਵੀ ਸ਼ੂਟ ਚੱਲਦਾ ਮੈਂ ਬੜਾ ਅੱਗੇ ਕੈਮਰਾ ਲਿਓ ਇੱਧਰ ਵੀ ਸ਼ੂਟ ਚੱਲਦਾ ਪਿਆ ਵੀ ਸ਼ੂਟ ਚੱਲਦਾ ਪਿਆ ਇੱਧਰ ਕੈਮਰਾ ਲੱਗੇ फोटो शूट इन्हों का सूट नहीं आन दिया भाई का कैमरे वाले आप तीन चार बदलते ने इन्हों का फोटो शूट नहीं सूट आ रहा असि सारे बैठे देख डे दर्शक बन गए जिथे रखदा छे कखदा लंडुआ की किकली पवाई रखदा नी मुफ्त च करदा इलाज छकदा नी वैसे साडा एक एक मिनट लखदा बहुत सोने स्वर लगे चरना चढ़ रहे हैं। मैं ते लेजर साहब सिर्फ अगे हाँ बाकी सब पिछे रह गए झरना हो चुका तो झरना लग गई है वैसे तो और रह गया बैनी दूर ओ ही लगन डे वाटरफॉल मसी मसी मतलब कह दो मसी पहुंचे हैं पता है साडे रुके सावां नूं पता है सही कह रहे भाजी मैं सो इत्थे माहौल तो कुछ इन्ना कुछ लगा नहीं खास कुछ नॉर्मल जी लोग चंदा नहीं सो इत बह खावे मैगी मोगी ओदा वीडियो पाने झरना तो कुछ इन्ना खास लगा नहीं मैं ठीक ठीक चंगा इंजॉयमेंट हो रहा जी बहुत चढ़े हैं फ्रूट खा के आए हैं सो असी झरने रखे हुए रस्ते में इतने चल रहे हैं मोमोज मैगी न्यूडल हाँ लै भाजी सलमान खान है भाजी वाह डोले डोले भी वाह करोड़गंज तो उत्ते मतलब झरने तो कर लिया वापसी
ਭਾਈ ਇਹਨੇ ਬਹੁਤ ਫੋਟੋਆਂ ਖਿੱਚੀਆਂ ਉੱਥੇ, ਐਕਸਟਰਾ ਫੋਟੋਆਂ ਖਿੱਚੀਆਂ। ਚਲੋ ਜੀ, ਭੁੱਲਾ ਜਿਹਾ ਦਿਲ ਤੇਰਾ ਜਦ ਮੈਂ ਦੁਖਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਆਏ ਭੁੱਲਾ ਜੀ ਦਿਲ ਜੀ ਤਲਿਆ ਯਾਰ, ਐਂਡ ਕਰਾਤੀ, ਖਤਮ ਦੁਨੀਆ, ਖਤਮ ਤੇ ਦੁਨੀਆ ਖਤਮ ਹੋ ਗਈ। ਤੁਹਾਡੇ ਆਪਣੇ ਫੋਨ ਫੋਨ ਯੂਜ਼ ਕਰ ਰਹੇ ਨੇ ਅਸ਼ ਭਾਈ। ਸੋ ਹੁਣ ਹਾਂਜੀ, ਤੋ ਹੁਣ ਆਪਾਂ ਚੱਲੇ ਹਾਂ ਜੀ ਨੱਡੀ, ਨੱਡੀ ਚੱਲੇ ਹਾਂ ਉੱਥੇ। ਸਾਨੂੰ ਵਿਊ ਪੁਆਇੰਟ ਚਲਾਵਾਂਗੇ ਗੱਡੀ, ਹੁਣ ਦੇਖਾਂਗੇ ਉੱਥੇ ਸਨਸੈਟ, ਸਨਸੈਟ ਦੇਖਾਂਗੇ ਆਪਾਂ ਨੱਡੀ ਜਾ ਕੇ। ਬਿਲਕੁਲ ਸੈੱਟ ਹੋ ਗਏ, ਸੈੱਟ ਹੋ ਗਏ, ਸੈੱਟ ਹੋ ਗਏ, ਸਨਸੈਟ ਦੇਖਾਂਗੇ। ਚੰਗਾ, ਸਾਨੂੰ ਰੂਮ ਮਿਲ ਗਿਆ ਹੈਗਾ ਮਕਰੋੜ ਕਹਿੰਦੇ ਵਿੱਚ, ਸਿਲਵਰ ਨਾਮ ਤੋਂ ਭਾਜੀ ਹੋਣੀ ਹੈਗੇ ਨੇ ਇੱਥੇ ਦੇ। ਜਦੋਂ ਮਰਜ਼ੀ ਵਾਲਾ ਕਾਰਡ ਰੱਖਾਂਗੇ ਤੁਹਾਡੇ ਕੋਲ, ਉਹ ਗੈਰੇਟ ਦੇ ਦੋ ਹੋਟਲ ਹੈਗੇ ਨੇ, ਦੋ ਨੰਬਰ ਤੋਂ ਬਾਅਦ ਹੋਟਲ ਕਿਉਂ ਭਾਈ ਸਹੀ ਕਿਹਾ ਕਿ ਨਹੀਂ। ਉਹ ਜੀ ਅੱਜ ਹੈਗੀ ਆ ਸੈਕਿੰਡ ਡੇ ਆਫ ਦਾ ਟੂਰ, ਈਵਨਿੰਗ ਹੋਈ ਹੁੰਦੀ ਹੈਗੀ ਆ, ਬਹੁਤ ਸਵਾਦ ਹੋ ਗਈ ਹੈ। ਮੈਂ ਘਰ ਦੇ ਨਾਲ ਕੈਪਸ਼ਨ ਪਾ ਦਾਂਗਾ ਡਿਸਕ੍ਰਿਪਸ਼ਨ ਦੇ ਵਿੱਚ। ਰੋਟੀ ਆਪਣੀ ਡਨ ਹੋ ਗਈ ਆ ਸਾਰਿਆਂ ਦੀ, ਬਹੁਤ ਐਂਡ ਰੋਟੀ ਬਣਾਈ ਉਹਨੇ, ਬਿਲਕੁਲ ਰੋਟੀ ਦੀ ਕੁਆਲਿਟੀ, ਦਾਲ ਪਲੱਸ ਹੋਟਲ ਦਾ ਤਾਂ ਮੈਂ ਆਲਰੇਡੀ ਕਹਿ ਚੁੱਕਾ ਹੋਇਆ ਨਾ, ਰੋਟੀ ਖਾ ਰਿਹਾ ਚੱਲ ਰਹੀ ਹੈ, ਓਕੇ ਰਿਪੋਰਟ ਆ। ਅਤੇ ਬਾਕੀ ਹੁਣ ਆਪਾਂ ਚੱਲੇ ਹਾਂ ਮੰਦਰ ਦੇ ਵਿੱਚ, ਜਿਹੜਾ ਮੰਦਰ ਹੈਗਾ ਮੰਦਰ ਉੱਥੇ ਚੱਲੇ ਹਾਂ ਆਪਾਂ, ਅਤੇ ਉੱਥੇ ਜਾ ਕੇ ਆ ਬਾਕੀ ਆਪਾਂ ਕੰਮ ਕੈਰੀ ਆਉਣ ਰੱਖਦੇ ਹਾਂ। ਸਿੱਧੂ ਵੀ ਦਿਖਾਵਾਂਗੇ, ਸਿੱਧੂ ਕਿੱਦਾਂ ਬਣਦਾ, ਉਹ ਖਾਵਾਂਗੇ ਵੀ, ਖਾਵਾਂਗੇ ਵੀ, ਹਾਂ। ਓਕੇ ਆ ਜੀ ਫਿਰ ਤਰੂੰ ਭਾਈ, ਜੈਸਾ ਬੁਰੀ। ਆਪਾਂ ਇੱਥੇ ਜਿਹੜਾ ਮਸ਼ਹੂਰ ਚੌਂਕ ਹੈਗਾ ਜੀ ਮਕਰੋਣ ਕਹਿੰਦਾ, ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਆ ਲਓ ਜੀ, ਇੱਥੇ ਹੀ ਪੈਂਦੀਆਂ ਸਾਰਿਆਂ ਦੀਆਂ ਸਟੋਰੀਆਂ, ਪਾਪਾ ਬਿਸਕੀ ਆਹੀ ਹੋਟਲ ਵਿੱਚ ਸਾਰੇ ਕ੍ਰਿਕਟਰ ਰੁਕਦੇ ਆ, ਉਹੀ ਵਾਲਾ ਹੈਗਾ। ਸੋ ਇਹ ਵਿਊ ਆ ਜੀ ਉੱਥੇ ਦਾ ਮੇਨ, ਆਪਾਂ ਇੱਥੇ ਦੀ ਸਟੋਰੀ ਬਣ ਲਈ ਆਏ ਸੀ, ਆਹ ਸਟੋਰੀ ਆਪਾਂ ਇੱਥੇ ਬਣ ਲੱਗੇ ਹਾਂ। ਉੱਪਰੋਂ ਤੁਸੀਂ ਦੇਖ ਸਕਦੇ ਹੋ ਨਜ਼ਾਰੇ। ਸੋ ਮਕਰੋਣ ਕਹਿੰਦੇ ਨਜ਼ਾਰੇ ਲਿੱਤੇ ਜਾ ਰਹੇ ਨੇ, ਅਤੇ ਬੁੱਲਾ ਜੀ, ਆਸ਼ੂ ਭਾਈ, ਅਮਨ ਜੀ। ਸੋ ਹੁਣ ਆਪਾਂ ਜਾ ਰਹੇ ਹਾਂ ਜੀ ਇੱਥੇ ਜਿਹੜਾ ਟੈਂਪਲ ਹੈਗਾ ਤ੍ਰਿਪਤੀ ਟੈਂਪਲ। ਸੋ ਇਹ ਜੀ ਇੱਥੇ ਦਾ ਮੇਨ ਟੈਂਪਲ, ਜਿਹੜਾ ਮੇਨ ਮੰਦਿਰ ਹੈਗਾ ਇੱਥੇ ਦਾ ਭਗਵਾਨ ਬੁੱਧ ਜੀ ਦਾ। ਇਹੀ ਤਾਂ ਵਲੋਗ ਬਣਾ ਰਹੇ ਹਾਂ। ਸੋ ਸਾਡੇ ਲੈਗ ਪੀਸ ਪ੍ਰੋਪਰ ਪੂਰੇ ਐਨ ਬਾਰਬੀਕਿਊ ਸ਼ਾਲੀਮਾਰ ਸਾਰਾ ਕੁਝ ਪਿੱਛੇ ਆ, ਇਹਨਾਂ ਇਹਨਾਂ ਅੱਗੇ ਇਹੋ ਜਿਹੜਾ ਸ਼ਾਲੀਮਾਰ ਚਿਕਨ ਵਾਲੇ ਹੈਗੇ ਆ, ਉੱਕਰ ਬੋਰਡ ਹੈਗੇ ਨੇ ਪੂਰਾ ਮੋਬਾਈਲ। ਸੋ ਭਾਈ ਆਪਣੇ ਕਰ ਰਹੇ ਨੇ ਇਹਨਾਂ ਦੀ ਥੋੜ੍ਹੀ ਸੇਵਾ। ਹੋਰ ਭਾਈ ਜੀ ਪੂਰਾ ਨਿਆਰੇ ਲੈ ਰਹੇ ਨੇ, ਸਾਰੇ ਕੰਮ ਦਾ ਪ੍ਰਬੰਧ ਕੀਤਾ ਹੈਗਾ ਆਹ ਵਾਲਾ ਆਸ਼ੂ ਭਾਈ। ਮਾਹੌਲ ਪੂਰਾ ਓਕੇ ਆ, ਪੂਰੀਆਂ ਚਿਲਡ ਵਾਈ ਮਾਰੀਆਂ ਹੈਗੀਆਂ, ਨਜ਼ਾਰੇ ਪੂਰੇ ਆ ਰਹੇ ਆ, ਅਤੇ ਆਪਾਂ ਪਲੈਨ ਕਰਦੇ ਪਏ ਕਿ ਜਲਦੀ ਫੇਰ ਹੋਇਆ ਕਿਸੇ ਹੋਰ ਜਗ੍ਹਾ ਦਾ ਟੂਰ ਆਪਾਂ ਦੁਬਾਰਾ ਬਣਾਈਏ। ਚੰਗਾ ਗਾਈਸ, ਓਕੇ। ਸੋ ਇੱਥੇ ਜਿੱਦਾਂ ਕਿ ਰਾਤ ਦੇ ਵੱਜ ਚੁੱਕੇ ਹੋਏ ਨੇ ਇੱਕ, ਅਤੇ ਸ਼ਨੀਵਾਰ ਨੂੰ ਬਲੈਕ ਮੈਜਿਕ ਵਾਲੀ ਰੋਡ 'ਤੇ ਬਹੁਤ ਰੌਣਕ ਮੇਲਾ ਹੈਗਾ, ਰੌਣਕ ਮੇਲਾ ਦੇਖਣ ਲਈ ਨਿਕਲੇ ਹੋਏ ਨੇ ਹਰਪ੍ਰੀਤ ਜੀ, ਗੌਰਵ ਜੀ।
ਤੇ ਆਵਾਂ ਜੀ ਲੈਜੈਂਡ ਸਾਹਿਬ ਰੋਡਿੰਗਾਂ ਲੱਗਾ ਪਿਆ ਇਸ ਟਾਈਮ ਇੱਕ ਵਜੇ ਲੱਗਾ ਮਕਰੋੜਗੰਜ ਬਲੈਕ ਮੈਜੀਕਲ ਰੋਡ ਕੋਲ ਫੇਰ ਕਹਿ ਰਿਹਾ ਸਰ ਰੋਡ ਤੇ ਪੂਰਾ ਰੋਡਿੰਗ ਮਿਲਿਆ ਹੈ।